ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਹੋਸਟ ਦੋਸਤ ਹਰਕੀਰਤ ਸਿੰਘ ਆਲੂਵਾਲੀਆ, ਅਤੇ ਅੱਜ ਬਿਜ਼ਨਸ ਆਫ ਦੀ ਵੀਕ ਦੇ ਵਿੱਚ ਇਸ ਐਪੀਸੋਡ ਦੇ ਵਿੱਚ ਤੁਹਾਡੀ ਮੁਲਾਕਾਤ ਕਰਾਵਾਂਗੇ। ਯੂਨਾਈਟਿਡ ਸਟੇਟਸ ਆਫ ਅਮੈਰੀਕਾ ਦੀ ਧਰਤੀ, ਸੱਤ ਸਮੁੰਦਰ ਪਾਰ ਆ ਕੇ ਜਦ ਪੰਜਾਬੀ ਵਸੇ ਤਾਂ ਵੱਖ ਵੱਖ ਕਾਰੋਬਾਰਾਂ ਦੇ ਵਿੱਚ ਔਰ ਵੱਖ ਵੱਖ ਉਹਨਾਂ ਅਦਾਰਿਆਂ ਦੇ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ। ਜਦ ਮੈਂ ਗੱਲ ਵੈਸਟ ਕੋਸਟ ਦੀ ਕਰਦਾ, ਕੈਲੀਫੋਰਨੀਆ ਦੀ ਕਰਦਾ, ਤਾਂ ਇਹ ਜਿਹੜੀ ਧਰਤੀ ਹੈਗੀ ਹੈ ਬਲੈਸਡ ਹੈਗੀ ਹੈ ਕਾਫੀ ਸਾਰੇ ਬਿਜ਼ਨਸਿਸ ਨੂੰ ਲੈ ਕੇ। ਜਦ ਮੈਂ ਬਿਜ਼ਨਸ ਦੀ ਗੱਲ ਕਰਦਾ ਤਾਂ ਸਭ ਤੋਂ ਵੱਡਾ ਬਿਜ਼ਨਸ ਅਗਰ ਪੰਜਾਬੀਆਂ ਦਾ ਇੱਥੇ ਹੈਗਾ ਤਾਂ ਉਹ ਹੈ ਟਰੈਕਿੰਗ ਬਿਜ਼ਨਸ। ਟਰੈਕਿੰਗ ਬਿਜ਼ਨਸ ਦੇ ਵਿੱਚ ਅੱਜ ਪੰਜਾਬੀ ਵੈਸਟ ਕੋਸਟ ਦੇ ਵਿੱਚ ਔਰ ਖਾਸ ਤੌਰ ਦੇ ਉੱਤੇ ਕੈਲੀਫੋਰਨੀਆ ਦੇ ਵਿੱਚ ਮੱਲਾਂ ਮਾਰ ਰਹੇ ਹਨ। ਔਰ ਜਦ ਮੈਂ ਕੈਲੀਫੋਰਨੀਆ ਵਿਖੇ ਬੇਕਰ ਸਵੀਲਡ ਦੀ ਗੱਲ ਕਰਦਾ ਤਾਂ ਸਭ ਤੋਂ ਜ਼ਿਆਦਾ ਬਿਜ਼ਨਸ ਟਰੈਕਿੰਗ ਦਾ ਬੇਕਰ ਸਵੀਲਡ ਦੇ ਵਿੱਚ ਵੇਖਣ ਨੂੰ ਮਿਲਦਾ। ਅਤੇ ਟਰੈਕਿੰਗ ਬਿਜ਼ਨਸ ਦੇ ਨਾਲ ਸੰਬੰਧਿਤ ਕਈ ਜਾਰੀ ਜਿਹੜੀ ਸਰਵਿਸਿਜ਼ ਹਨ ਉਹ ਸਾਨੂੰ ਬੇਕਰਸਫੀਲਡ ਕੈਲੀਫੋਰਨੀਆ ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਲੇਕਿਨ ਜਦ ਮੈਂ ਗੱਲ ਮੈਡੀਕਲ ਦੀ ਕਰਦਾ ਤਾਂ ਉਹ ਵੀ ਟਰੈਕਿੰਗ ਬਿਜ਼ਨਸ ਦੇ ਨਾਲ ਸੰਬੰਧਿਤ ਹੈਗੀ ਹੈ। ਕੌਣ ਤੁਹਾਡੇ ਫਿਜ਼ੀਕਲ ਐਗਜ਼ਾਮੀਨੇਸ਼ਨ ਕਰਦਾ ਹੈ, ਜਦ ਤੁਹਾਡਾ ਗ੍ਰੀਨ ਕਾਰਡ ਆ ਜਾਂਦਾ ਤਾਂ ਫਿਰ ਸਿਟੀਜ਼ਨਸ਼ਿਪ ਦੇ ਲਈ ਤੁਹਾਡੀ ਕੌਣ ਫਿਜ਼ੀਕਲ ਐਗਜ਼ਾਮੀਨੇਸ਼ਨ ਕਰਦਾ ਹੈ, ਜਾਂ ਫਿਰ ਤੁਹਾਡਾ ਡਾਇਰੈਕਟ ਟੈਸਟ ਕੌਣ ਕਰਦਾ ਹੈ, ਉਹ ਵੀ ਬੇਹੱਦ ਜ਼ਰੂਰੀ ਹੈ। ਅਤੇ ਅੱਜ ਮੈਂ ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਵਾਵਾਂਗਾ, ਵੈਸੇ ਉਹਨਾਂ ਨੂੰ ਇੰਟਰੋਡਕਸ਼ਨ ਦੀ ਲੋੜ ਨਹੀਂ ਹੈਗੀ, ਲੇਕਿਨ ਫਿਰ ਵੀ ਮੈਂ ਤੁਹਾਨੂੰ ਦੱਸ ਦੇਵਾਂ, ਇਹ ਉਹ ਸ਼ਖਸੀਅਤ ਹਨ ਪਿਛਲੇ ਲੰਬੇ ਸਮੇਂ ਤੋਂ ਯੂਨਾਈਟਿਡ ਸਟੇਟਸ ਆਫ ਅਮੈਰੀਕਾ ਦੀ ਧਰਤੀ ਦੇ ਉੱਤੇ ਔਰ ਖਾਸ ਤੌਰ ਦੇ ਉੱਤੇ ਬੇਕਰਸਫੀਲਡ ਕੈਲੀਫੋਰਨੀਆ ਵਿਖੇ ਕਾਫੀ ਲੰਬੇ ਸਮੇਂ ਤੋਂ, ਲਗਭਗ 40 ਸਾਲਾਂ ਤੋਂ ਪ੍ਰੈਕਟਿਸਿਸ ਕਰਦੇ ਆ ਰਹੇ ਹਨ। ਇੰਦੌਰ ਇੰਡੀਆ ਤੋਂ ਇਹਨਾਂ ਦਾ ਸਫ਼ਰ ਸ਼ੁਰੂ ਹੋਇਆ ਸੀਗਾ, ਜੋ ਕਿ ਅੱਜ ਬੇਕਰਸਫੀਲਡ ਕੈਲੀਫੋਰਨੀਆ ਪਹੁੰਚਿਆ। ਅਗਰ ਮੈਂ ਸਿੱਖ ਰਿਕੋਗਨੀਸ਼ਨ ਦੀ ਗੱਲ ਕਰਾਂ ਔਰ ਮੈਂ ਸਿੱਖ ਭਾਈਚਾਰੇ ਦੇ ਵਿੱਚ ਹਮਦਰਦੀ ਲਿਆਉਣ ਦੀ ਗੱਲ ਕਰਾਂ, ਸਿੱਖ ਭਾਈਚਾਰੇ ਨੂੰ ਇਕੱਠਾ ਕਰਨ ਦੀ ਗੱਲ ਕਰਾਂ, ਤਾਂ ਇਹਨਾਂ ਦਾ ਨਾਂ ਹਮੇਸ਼ਾ ਅੱਗੇ ਰਿਹਾ, ਭਾਵੇਂ ਉਹ ਮੇਨ ਸਟ੍ਰੀਮ ਪੋਲੀਟਿਕਸ ਦੇ ਵਿੱਚ, ਭਾਵੇਂ ਉਹ ਬੇਕਰਸਫੀਲਡ ਕੈਲੀਫੋਰਨੀਆ ਵਿਖੇ ਹਰ ਉਸ ਅਦਾਰੇ ਦੇ ਨਾਲ, ਭਾਵੇਂ ਜਿਹੜੇ ਵੀ ਵੱਖ ਵੱਖ ਬਿਜ਼ਨਸ ਜਿੰਨੇ ਵੀ ਵਪਾਰ ਬੇਕਰਸਫੀਲਡ ਵਿਖੇ ਹਨ, ਉਹ ਸਲਾਹ ਲੈਣਾ ਨਹੀਂ ਭੁੱਲਦੇ ਇੱਕ ਸ਼ਖਸੀਅਤ ਦੀ। ਹਾਲ ਫਿਲਹਾਲ ਦੇ ਵਿੱਚ ਇੰਡੀਆ ਦੇ ਵਿੱਚ ਉਹਨਾਂ ਨੂੰ ਮਾਤਾ ਗੁਜਰੀ ਅਵਾਰਡ ਦੇ ਨਾਲ ਵੀ ਨਵਾਜਿਆ ਗਿਆ, ਔਰ ਕਈ ਸਾਰੇ ਜਿਹੜੇ ਅਵਾਰਡ ਨੇ ਉਹਨਾਂ ਨੂੰ ਉਹਨਾਂ ਦੀ ਪਹਿਚਾਣ, ਉਹਨਾਂ ਦੀ ਆਈਡੈਂਟੀ ਕਰਕੇ ਦਿੱਤੇ ਗਏ ਹਨ। ਅਤੇ ਪੇਸ਼ੇ ਤੋਂ ਡਾਕਟਰ ਹਨ, ਲੇਕਿਨ ਦਿਲ ਤੋਂ ਬਹੁਤ ਹੀ ਸੱਜਣ ਔਰ ਦਿਲ ਤੋਂ ਬਹੁਤ ਹੀ ਹੀਰੇ ਇਨਸਾਨ ਹਨ। ਮੈਂ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਅੱਜ ਡਾਕਟਰ ਮਨਵੀਰ ਸਿੰਘ ਹੋਰਾਂ ਦੇ ਨਾਲ ਇਸ ਖਾਸ ਐਪੀਸੋਡ ਬਿਜ਼ਨਸ ਆਫ ਦਾ ਵੀਕ ਦੇ ਵਿੱਚ। ਡਾਕਟਰ ਮਨਵੀਰ ਸਿੰਘ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਵਟ ਯੂ ਲਾਈਕ ਟੂ ਸੇ ਟੂ ਆਰ ਵਿਊਅਰਸ ਫਸਟ ਆਫ ਆਲ ਫੋਰ ਯੂਅਰ ਪ੍ਰੈਕਟਿਸਿਸ, ਫੋਰ ਰਿਕੋਗਨੀਸ਼ਨ ਆਫ ਸਿੱਖਿਜ਼ਮ, ਐਂਡ ਕੋਂਗਰੈਚੁਲੇਸ਼ਨਸ ਫੋਰ ਵਿਨਿੰਗ ਅ ਮਾਤਾ ਗੁਜਰੀ ਅਵਾਰਡ ਇਨ ਇੰਦੌਰ ਇੰਡੀਆ। ਥੈਂਕ ਯੂ ਵੈਰੀ ਮੱਚ। ਜਸ ਪੰਜਾਬੀ ਨਾਲ ਮੇਰਾ ਬੜਾ ਪੂਰੀ ਕਾਫੀ ਟਾਈਮ ਤੋਂ ਸਾਂਝ ਰਹੀ ਆ, ਅਤੇ ਜਦੋਂ ਵੀ ਜਸ ਪੰਜਾਬੀ ਦਾ ਅਦਾਰਾ ਜਾਂ ਕੋਈ ਮੇਰੇ ਕੋਲ ਆਉਂਦਾ, ਮੈਨੂੰ ਬੜਾ ਚੰਗਾ ਲੱਗਦਾ ਹੈਗਾ, ਕਿਉਂਕਿ ਤੁਹਾਡਾ ਚੈਨਲ ਜਿਹੜਾ ਫਸਟ ਪੰਜਾਬੀ ਚੈਨਲ ਹੈ, ਅਤੇ ਹੁਣ ਤਾਂ ਸਮਿਤਾ ਜੀ ਨੇ ਵੀ ਜੁਆਇਨ ਕਰ ਲਿਆ ਹੈਗਾ ਪੇਨੀ ਜੀ ਨੂੰ, ਔਰ ਮੈਂ ਯੂਨੀਵਰਸਿਟੀ ਵੀ ਗਿਆ ਸੀ ਅਤੇ ਤੁਹਾਡੇ ਬੂਥ 'ਤੇ ਮੈਨੂੰ ਸਾਰੇ ਮਿਲੇ ਸੀ, ਅਤੇ ਬੜਾ ਅੱਛਾ ਲੱਗਿਆ। ਅਰਵਿੰਦ ਕੌਰ ਜੀ, ਜਿਨ੍ਹਾਂ ਨਾਲ ਮੈਂ 4 ਸਾਲ ਤੱਕ ਲਗਾਤਾਰ ਗੱਲਬਾਤ ਸ਼ੋਅ ਵਿੱਚ ਹਾਜ਼ਰੀ ਭਰਦਾ ਰਿਹਾ, ਅਤੇ ਅੱਜ ਤੁਸੀਂ ਆਪ ਤੁਰ ਕੇ ਮੇਰੇ ਕੋਲ ਆਇਓ, ਮੈਨੂੰ ਯਾਦ ਰੱਖਿਆ, ਮੈਂ ਸ਼ੁਕਰਾਨਾ ਅਦਾ ਕਰਦਾ ਹਾਂ। ਮਾਤਾ ਗੁਜਰੀ ਅਵਾਰਡ ਮੈਂ ਲੈਣ ਵਾਸਤੇ ਇੰਦੌਰ ਗਿਆ ਸੀ, ਉੱਥੇ ਇੱਕ ਸੰਸਥਾ ਬਣੀ ਹੈ ਮਾਤਾ ਗੁਜਰੀ ਸੰਸਥਾ ਜਿਹੜੀ ਬਣੀ ਹੋਈ ਹੈ, ਉਹ ਇੰਸਟੀਟਿਊਸ਼ਨ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਅਤੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਕਾਲਜ ਵੀ ਆ, ਅਤੇ ਨਾਲੇ ਗੁਰੂ ਤੇਗ ਬਹਾਦੁਰ ਹਸਪਤਾਲ ਵੀ ਆ। ਇਹ ਬਣਾਉਣ ਵਾਲੇ ਡਾਕਟਰ ਮਖੀਜਾ ਜਿਹੜੇ ਹੈ, ਜਿਨ੍ਹਾਂ ਨੇ ਸਾਰਾ ਇਤਨੇ ਸਾਲਾਂ ਦਾ ਕੰਮ ਸ਼ੁਰੂ ਕੀਤਾ, ਉਹ ਹਰ ਸਾਲ ਕਿਸੇ ਇੱਕ ਇਨਸਾਨ ਨੂੰ ਪਿਕਅਪ ਕਰਦੇ ਆ ਜਿਹੜਾ ਇੰਦੌਰ ਦਾ ਰਹਿਵਾਸੀ ਹੋਵੇ ਔਰ ਜਿਸਨੇ ਕੁਝ ਕਮਿਊਨਿਟੀ ਵਾਸਤੇ ਕੀਤਾ ਹੋਵੇ। ਸੋ ਉਹਨਾਂ ਨੇ ਮੈਨੂੰ ਇਤਕੀ ਸਿਲੈਕਟ ਕੀਤਾ ਸੀ, ਔਰ ਇਸ ਕਰਕੇ ਮੈਂ ਨਾ ਨਹੀਂ ਕਰ ਸਕਿਆ ਔਰ ਮੈਨੂੰ ਉੱਥੇ ਜਾਣਾ ਪਿਆ। ਹਾਲਾਂਕਿ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਮੇਰੇ 'ਤੇ ਹੋਰ ਜਵਾਬਦਾਰੀ ਵੱਧ ਗਈ ਹੈ, ਕਿਉਂਕਿ ਮਾਤਾ ਗੁਜਰੀ ਜੀ ਜਿਹੜੇ ਆ, ਜਿਨ੍ਹਾਂ ਨੇ ਠੰਡੇ ਬੁਰਜ ਵਿੱਚ ਛੋਟੇ ਦੋਨੋਂ ਸਾਹਿਬਜ਼ਾਦਿਆਂ ਦੇ ਨਾਲ ਉਹਨਾਂ ਨੂੰ ਇਤਨਾ ਮੋਟੀਵੇਟ ਕੀਤਾ ਸੀ ਕਿ 6 ਸਾਲ 8 ਸਾਲ ਦੇ ਛੋਟੇ ਨਿਆਣੇ ਜਿਹੜੇ ਆ ਉਹ ਕਿਸੇ ਸਿਧਾਂਤ ਦੇ ਪਿੱਛੇ ਆਪਣੀ ਕੁਰਬਾਨੀ ਦੇਣ ਵਿੱਚ ਜ਼ਰਾ ਵੀ ਨਹੀਂ ਝਿਜਕੇ, ਅਤੇ ਉਸ ਤਰ੍ਹਾਂ ਦੇ ਅਵਾਰਡ ਨੂੰ ਪ੍ਰਾਪਤ ਕਰਕੇ ਮੈਨੂੰ ਲੱਗਦਾ ਮੇਰੀ ਜਵਾਬਦਾਰੀ ਹੋਰ ਵੱਧ ਗਈ ਆ। ਮੈਂ ਮਹਿਸੂਸ ਕਰਦਾ ਕਿ ਬੱਚਿਆਂ ਵਾਸਤੇ ਜਿਹੜੇ ਪ੍ਰੋਗਰਾਮ ਅਸੀਂ ਕਰਾਉਂਦੇ ਹਾਂ 6 ਸਾਲ ਤੋਂ ਲੈ ਕੇ ਅਤੇ 22 ਸਾਲ ਤੱਕ ਦੇ ਬੱਚਿਆਂ ਨੂੰ ਸਿੰਪੋਜ਼ੀਅਮ, ਸਿੱਖ ਇਤਿਹਾਸ ਦੀ ਕਿਤਾਬਾਂ ਦਿੰਦੇ ਹਾਂ, ਇਨਾਮ ਦਿੰਦੇ ਹਾਂ, ਉਹ ਅਸੀਂ ਆਪਣਾ ਪ੍ਰੋਗਰਾਮ ਜਾਰੀ ਰੱਖੀਏ, ਕੰਟੀਨਿਊ ਰੱਖੀਏ। ਜਿਹੜਾ ਅਮੈਰੀਕਨ ਸਿੱਖ ਕੌਂਸਲ ਨਾਲ ਅਸੀਂ ਗੁਰਦੁਆਰਿਆਂ ਦੇ ਨਿਯਮ ਔਰ ਉਹਦੀ ਮਰਿਆਦਾ 'ਤੇ ਕੰਮ ਕਰਦੇ ਹਾਂ, ਉਹ ਵੀ ਅਸੀਂ ਜਾਰੀ ਰੱਖੀਏ। ਜਿਹੜਾ ਨਾਨਕ ਸ਼ਾਹੀ ਕੈਲੰਡਰ ਹੈ, ਜਿਹਦੇ ਵਿੱਚ ਕਿ ਪਾਲ ਸਿੰਘ ਪੁਰੇਵਾਲ ਜੀ ਨੇ ਬੜੀ ਅੱਛੀ ਤਰ੍ਹਾਂ ਸੋਚ ਸਮਝ ਕੇ ਜਿਹੜੀ ਗੁਰਪੁਰਬ ਦੀ ਡੇਟਾਂ ਹੈਗੀਆਂ ਉਹ ਸਾਰੀਆਂ ਫਿਕਸ ਕੀਤੀਆਂ, ਅਸੀਂ ਉਸ 'ਤੇ ਵੀ ਪਹਿਰਾ ਦਿੰਦੇ ਨਜ਼ਰ ਆਈਏ। ਔਰ ਜਿੰਨੇ ਵੀ ਪ੍ਰਚਾਰ ਦੇ ਸਾਧਨ ਹੈ, ਜਿੱਦਾਂ ਸਕਾਊਟਸ ਹੈ, ਅਮੈਰੀਕਨ ਸਕਾਊਟਸ ਵਿੱਚ ਜਾ ਕੇ ਸਿੱਖਾਂ ਨੂੰ ਦੇ ਬਾਰੇ ਦੱਸਣਾ, ਸਿੱਖੀ ਦੀ ਪਹਿਚਾਣ ਨੂੰ ਅੱਗੇ ਲੈ ਕੇ ਜਾਣਾ, ਜਾਂ ਫਿਰ ਜਿਹੜੇ ਇੱਕ ਹੋਰ ਸਾਡਾ ਪ੍ਰੋਜੈਕਟ ਹੈ ਟੀਚ ਦਾ ਟੀਚਰ,
ਉਹਦੇ ਜਿੱਤੇ ਵੀ ਟੀਚਰਸ ਹੈ ਉਹਨਾਂ ਦੀ ਜਿਹੜੀ ਔਰਗਨਾਈਜੇਸ਼ਨ ਹੈ ਉਹਨਾਂ ਵੱਲੋਂ ਕੋਈ ਪ੍ਰੋਗਰਾਮ ਹੁੰਦਾ ਹੈ, ਅਸੀਂ ਉੱਥੇ ਜਾ ਕੇ ਟੀਚਰਸ ਨੂੰ ਦੱਸਦੇ ਹਾਂ ਸਿੱਖਾਂ ਦੇ ਬਾਰੇ, ਕਿਉਂਕਿ ਟੀਚਰ ਨੂੰ ਸਿੱਖਾਂ ਦੇ ਬਾਰੇ ਪਤਾ ਲੱਗੇਗਾ ਅਤੇ ਬੱਚਿਆਂ ਨੂੰ ਉਹ ਥੋੜ੍ਹਾ ਸਮਝ ਸਕਦੇ ਆ ਔਰ ਉਸ ਗੱਲ ਨੂੰ ਅੱਗੇ ਲੈ ਕੇ ਜਾ ਸਕਦੇ ਆ। ਸੋ ਇਸ ਤਰ੍ਹਾਂ ਦੇ ਕਈ ਪ੍ਰੋਜੈਕਟ ਜਿਹੜੇ ਅਮਰੀਕਨ ਸਿੱਖ ਕੌਂਸਲ ਦੇ ਹੁੰਦੇ ਆ ਉਹਨਾਂ ਵਿੱਚ ਮੈਂ ਹਿੱਸਾ ਲੈਣਾ, ਅਤੇ ਸਾਡੀ ਕੋਈ 15 ਬੰਦਿਆਂ ਦੀ ਟੀਮ ਹੈ, ਅਮਰੀਕਾ ਦੇ ਵੱਖਰੇ ਵੱਖਰੇ ਇਲਾਕਿਆਂ ਨੂੰ ਰਿਪ੍ਰਜੈਂਟ ਕਰਦੇ ਆ। ਅਸੀਂ ਬਲੱਡ ਡੋਨੇਸ਼ਨ ਦਾ ਜਿਹੜਾ ਕਰਦੇ ਹਾਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ 'ਤੇ, ਉਹ ਪ੍ਰੋਗਰਾਮ ਨਾਲ ਸਿਟੀ ਦੇ ਸਾਰੇ ਅਸੀਂ ਪੋਲੀਟੀਕਲ ਲੀਡਰਸ ਔਰ ਜਿਹੜੇ ਪੁਲਿਸ ਆਫਿਸਰਸ ਵਗੈਰਾ ਨੂੰ ਬੁਲਾਉਂਦੇ ਹਾਂ ਔਰ ਬਲੱਡ ਡੋਨੇਸ਼ਨ ਦਾ ਪ੍ਰੋਗਰਾਮ ਕਰਦੇ ਹਾਂ। ਪਿਛਲੀ ਵਾਰੀ ਸਾਡੇ ਕੋਲ ਕੋਈ 60 ਤੋਂ ਉੱਪਰ ਡੋਨੇਸ਼ਨ ਜਿਹੜਾ ਬਲੱਡ ਵਾਸਤੇ ਦਿੱਤਾ ਗਿਆ ਸੀ। ਸੋ ਖੂਨਦਾਨ ਦੇਣਾ ਜਿਹੜਾ ਉਹ ਪੈਸੇ ਨਾਲ ਨਹੀਂ, ਉਹ ਤਾਂ ਇੱਕ ਸੇਵਾ ਹੈ ਜਿਹੜੀ ਕਿ ਇਨਸਾਨ ਦਿੰਦਾ ਹੈਗਾ, ਕਿਸੇ ਦੇ ਕੰਮ ਆ ਜਾਏ, ਕਿਸੇ ਦੀ ਜਾਨ ਬਚ ਜਾਏ। ਸੋ ਇਸ ਤਰ੍ਹਾਂ ਦੇ ਕੰਮ ਅਸੀਂ ਕਰਦੇ ਹਾਂ ਜਿਸ ਨਾਲ ਕਿ ਆਪਣੇ ਕਮਿਊਨਿਟੀ ਦਾ ਨਾਂ ਉੱਚਾ ਹੋਵੇ। ਹੁਣ ਸੰਦੀਪ ਸਿੰਘ ਧਾਲੀਵਾਲ ਜਿਹੜਾ ਪੁਲਿਸ ਅਫਸਰ ਸੀ ਜਿਹੜਾ ਕਿ ਟੈਕਸਸ ਵਿੱਚ ਕਿਲ ਕਰਦਾ ਗਿਆ, ਉਹਦੇ ਕਰਕੇ ਜਿੰਨਾ ਵੀ ਅਸੀਂ ਕੈਂਡਲ ਮਾਰਚ ਇੱਥੇ ਕੀਤਾ ਔਰ ਜਗ੍ਹਾ ਜਗ੍ਹਾ ਅਸੀਂ ਕੋਸ਼ਿਸ਼ ਕੀਤੀ ਕਿ ਉਸ ਨੌਜਵਾਨ ਸਿੱਖ ਤੋਂ ਆਪਾਂ ਪ੍ਰੇਰਣਾ ਲਈਏ ਕਿ ਜਿੰਨੇ ਹੋਰ ਵੀ ਗੁਰਸਿੱਖ ਆਪਣੇ ਨੌਜਵਾਨ ਹੈਗੇ ਉਹਨਾਂ ਨੂੰ ਪਤਾ ਲੱਗੇ ਕਿ ਟਰੱਕ ਚਲਾਉਣਾ ਜਾਂ ਖੇਤਾਂ ਵਿੱਚ ਕੰਮ ਕਰਨਾ ਜਾਂ ਰੈਸਟੋਰੈਂਟ ਵਿੱਚ ਕੰਮ ਕਰਨਾ ਜਾਂ ਡਾਕਟਰ ਬਣ ਜਾਣਾ, ਉਸ ਤੋਂ ਇਲਾਵਾ ਇੱਕ ਇਹ ਵੀ ਫੀਲਡ ਹੈ ਕਿ ਸਾਨੂੰ ਪੋਲੀਟੀਕਲੀ ਵੀ ਅੱਗੇ ਆਉਣਾ ਚਾਹੀਦਾ, ਸਾਨੂੰ ਲਾਅ ਇਨਫੋਰਸਮੈਂਟ ਵਿੱਚ ਵੀ ਅੱਗੇ ਆਉਣਾ ਚਾਹੀਦਾ। ਸੋ ਇਹ ਸਾਰੀ ਗੱਲਾਂ 'ਤੇ ਸਾਨੂੰ ਲੱਗਦਾ ਹੈ ਕਿ ਜਿੱਥੋਂ ਵੀ ਅਸੀਂ ਕੋਈ ਸਿੱਖਿਆ ਲੈ ਸਕਦੇ ਲੈ ਕੇ ਤਾਂ ਅੱਗੇ ਵਧਣਾ ਚਾਹੀਦਾ। ਸੋ ਮੈਂ ਤਾਂ ਇੱਕ ਪੰਥਿਕ ਇਨਸਾਨ ਪਹਿਲਾਂ ਹੈਗਾ, ਮੈਨੂੰ ਆਪਣੇ ਪੰਥ ਨਾਲ ਪਿਆਰ ਹੈ। ਸੋ ਮੈਂ ਚਾਹੁੰਦਾ ਕਿ ਮੇਰਾ ਇਹ ਜਿਹੜਾ ਕਰੈਕਟਰ ਹੈ ਬਣਿਆ ਰਹੇ ਔਰ ਤੁਹਾਡੇ ਜੇ ਚੰਗੀ ਸੰਗਤ ਵਿੱਚ ਮੈਂ ਜੁੜ ਕੇ ਕੰਮ ਨੂੰ ਹੋਰ ਅੱਗੇ ਲੈ ਕੇ ਜਾ ਸਕਾਂ। ਤੁਹਾਨੂੰ ਮੈਂ ਇੱਕ ਵਾਰੀ ਫਿਰ ਤੋਂ ਜੀ ਆਇਆ ਕਹਿੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਸਾਨੂੰ ਡਾਕਟਰ ਮਨਵੀਰ ਸਿੰਘ ਹੋਰਾਂ ਨੇ ਦੱਸਿਆ ਸਮਾਜਿਕ ਗੱਲਾਂ ਉਹਨਾਂ ਨੇ ਸਾਨੂੰ ਦੱਸੀਆਂ, ਧਾਰਮਿਕ ਗੱਲਾਂ ਉਹਨਾਂ ਨੇ ਦੱਸੀਆਂ ਔਰ ਕਿਵੇਂ ਉਹਨਾਂ ਦਾ ਪਿਆਰ ਪੰਥ ਦੇ ਨਾਲ ਹਜੇ ਵੀ ਜੁੜਿਆ ਹੋਇਆ ਹੈ। ਪੇਸ਼ੇ ਤੋਂ ਡਾਕਟਰ ਹਨ, ਲੇਕਿਨ ਡਾਕਟਰ ਹੋਣ ਦੇ ਨਾਲ ਨਾਲ ਉਹਨਾਂ ਨੇ ਕਿਰਦਾਰ ਜਿਹੜਾ ਕਿ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਸੀਗਾ, ਉਹਨਾਂ ਨੇ ਸੱਤ ਸਮੁੰਦਰ ਪਾਰ ਯੂਨਾਈਟਿਡ ਸਟੇਟਸ ਆਫ ਅਮੈਰੀਕਾ ਦੀ ਧਰਤੀ ਦੇ ਉੱਤੇ ਬਰਕਰਾਰ ਰੱਖਿਆ ਹੋਇਆ ਔਰ ਇਸੇ ਤਰੀਕੇ ਨਾਲ ਉਹ ਆਪਣੀ ਪ੍ਰੈਕਟਿਸ ਵੀ ਕਰ ਰਹੇ ਹਨ। ਪ੍ਰੈਕਟਿਸ ਦੇ ਵਿੱਚ ਕੀ ਕੁਝ ਖਾਸ ਸਰਵਿਸਿਜ਼ ਉਹ ਇੱਥੇ ਦਿੰਦੇ ਹਨ ਉਹ ਵੀ ਜਾਣਾਂਗੇ ਬ੍ਰੇਕ ਤੋਂ ਉਸ ਪਾਰ। ਫਿਲਹਾਲ ਰੁਕਣਾ ਇੱਕ ਬ੍ਰੇਕ ਲਈ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਗੱਲ ਕਰ ਰਹੇ ਹਾਂ ਡਾਕਟਰ ਮਨਵੀਰ ਸਿੰਘ ਹੋਰਾਂ ਦੇ ਨਾਲ ਅਤੇ ਉਹਨਾਂ ਦੇ ਨਾਲ ਉਹਨਾਂ ਦੀ ਵਾਈਫ ਤਰਨਜੀਤ ਕੌਰ ਵੀ ਮੌਜੂਦ ਹਨ ਜੋ ਕਿ ਪੈਰਾਲੀਗਲ ਸੰਭਾਲਦੀ ਹਨ, ਲੇਕਿਨ ਇਮੀਗ੍ਰੇਸ਼ਨ ਦੇ ਮਸਲਿਆਂ ਦੇ ਸੰਬੰਧਿਤ ਕੋਈ ਵੀ ਮੈਡੀਕਲ ਸਮੱਸਿਆਵਾਂ ਜੇਕਰ ਤੁਹਾਨੂੰ ਹਨ ਤਾਂ ਵਚਨਬੰਧ ਹੋ ਰਹੇ ਹਨ ਡਾਕਟਰ ਮਨਵੀਰ ਸਿੰਘ ਅਤੇ ਤਰਨਜੀਤ ਕੌਰ ਬੇਕਰਸਫੀਲਡ ਕੈਲੀਫੋਰਨੀਆ ਵਿਖੇ। ਸੋ ਡਾਕਟਰ ਸਾਹਿਬ, ਇਮੀਗ੍ਰੇਸ਼ਨ ਨੂੰ ਲੈ ਕੇ ਕੀ ਕੁਝ ਸਮੱਸਿਆਵਾਂ ਜਿਹੜੀਆਂ ਸਾਡੇ ਪੰਜਾਬੀ ਭਰਾਵਾਂ ਨੂੰ ਆਉਂਦੀਆਂ? ਹਾਂਜੀ, ਇਮੀਗ੍ਰੇਸ਼ਨ ਨੂੰ ਲੈ ਕੇ ਤੁਹਾਨੂੰ ਪਤਾ ਬੜਾ ਹੌਟ ਸਬਜੈਕਟ ਹੈਗਾ। ਜਦ 311 ਆਪਣੇ ਨੌਜਵਾਨ ਵਾਪਸ ਭੇਜਦੇ ਗਏ ਤਦ ਤੋਂ ਇਹ ਬਹੁਤ ਜ਼ਿਆਦਾ ਹੌਟ ਹੋ ਗਿਆ, ਕਿਉਂਕਿ ਉਹਨਾਂ ਨੂੰ ਅਮਰੀਕਾ ਦੀ ਧਰਤੀ ਵਿੱਚ ਆਉਣ ਦਾ ਚਾਂਸ ਨਹੀਂ ਮਿਲ ਸਕਿਆ। ਅਸੀਂ ਆਮ ਤੌਰ 'ਤੇ ਇਮੀਗ੍ਰੇਸ਼ਨ ਫਿਜ਼ੀਕਲ ਦੀ ਸਾਰੀ ਸੇਵਾਵਾਂ ਕਰਦੇ ਹਾਂ। ਇਮੀਗ੍ਰੇਸ਼ਨ ਫਿਜ਼ੀਕਲ ਵਾਸਤੇ ਗ੍ਰੀਨ ਕਾਰਡ ਫਿਜ਼ੀਕਲ ਜਿਸਨੂੰ ਕਹਿੰਦੇ ਆ, ਫਾਰਮ ਭਰਨਾ ਹੁੰਦਾ, ਫਿਜ਼ੀਕਲ ਐਗਜ਼ਾਮੀਨੇਸ਼ਨ ਕਰਨੀ ਹੁੰਦੀ ਆ, ਅਤੇ ਉਹ ਅਸੀਂ ਭਰ ਕੇ ਦਿੰਦੇ ਹਾਂ, ਕਿਉਂਕਿ ਅਸੀਂ ਸਿਵਲ ਸਰਜਨ ਹੈਗੇ ਡਿਪਾਰਟਮੈਂਟ ਦੇ। ਇਸ ਦੇ ਨਾਲ ਹੀ ਜਿਨ੍ਹਾਂ ਨੂੰ 5 ਸਾਲ ਤੋਂ ਜ਼ਿਆਦਾ ਹੋ ਜਾਣ ਗ੍ਰੀਨ ਕਾਰਡ ਦੇ, ਉਹਨਾਂ ਨੂੰ ਅਸੀਂ ਸਿਟੀਜ਼ਨ ਬਣਾਉਣ ਵਿੱਚ ਵੀ ਮਦਦ ਕਰਦੇ ਹਾਂ। ਕਈ ਬਜ਼ੁਰਗ ਆਪਣੇ ਕਮਿਊਨਿਟੀ ਦੇ ਜਿਹੜੇ ਕਿ ਆਪਣੀ ਮੈਮਰੀ ਯਾਦਦਾਸ਼ਤ ਖਰਾਬ ਹੋਣੇ ਕਾਰਨ ਉਹ ਨਹੀਂ ਇਗਜ਼ਾਮ ਦੇ ਸਕਦੇ ਆ, ਫਿਰ ਅਸੀਂ ਉਹਨਾਂ ਨੂੰ ਐਗਜ਼ੈਂਪਸ਼ਨ ਪ੍ਰੋਵਾਈਡ ਕਰਦੇ ਆ, ਅਤੇ ਜਿਸ ਤਰ੍ਹਾਂ ਕਿ ਉਹ ਸਿਟੀਜ਼ਨ ਬਣ ਸਕਣ, ਕਿਉਂਕਿ ਸਿਟੀਜ਼ਨ ਬਣਨ ਤੋਂ ਬਾਅਦ ਬੈਨੀਫਿਟ ਬਹੁਤ ਵੱਧ ਜਾਂਦੇ ਨੇ, ਉਹ ਵੋਟ ਪਾ ਸਕਦੇ ਨੇ, ਸਪੋਂਸਰ ਕਰ ਸਕਦੇ ਨੇ ਔਰ ਉਹਨਾਂ ਦੇ ਰਾਈਟਸ ਵੱਧ ਜਾਂਦੇ ਆ। ਸੋ ਅਸੀਂ ਉਸ ਸਬਜੈਕਟ ਨੂੰ ਲੈ ਕੇ ਵੀ ਸੰਗਤ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰੀਦੀ ਆ, ਬਜ਼ੁਰਗਾਂ ਨੂੰ ਵੀ ਸਿਟੀਜ਼ਨ ਬਣਾਈਦਾ ਹੈਗਾ। ਮੇਰੇ ਨਾਲ ਹੀ ਮੇਰੇ ਵਾਈਫ ਜਿਹੜੇ ਆ ਤਰਨਜੀਤ ਕੌਰ, ਇਹ ਵੀ ਉਹਨਾਂ ਨੂੰ ਲੀਗਲ ਐਡਵਾਈਸ ਦਿੰਦੇ ਆ, ਕਿਉਂਕਿ ਅਟਰਨੀਸ ਦੀ ਫੀਸ ਬਹੁਤ ਜ਼ਿਆਦਾ ਹੋਣ ਕਰਕੇ ਇਹ ਜਿਹੜੀ ਗਾਈਡ ਕਰ ਸਕਦੇ ਆ, ਇਹ ਆਪਣੇ ਵੱਲੋਂ ਵੀ ਪੈਰਾਲੀਗਲ ਸਰਵਿਸ ਉਸ ਤੋਂ ਰਿਲੇਟਡ ਪ੍ਰੋਵਾਈਡ ਕਰਦੇ ਆ। ਹਾਂਜੀ ਜੀ, ਮੈਂ ਜ਼ਰੂਰ ਜਾਣਨਾ ਚਾਹਾਂਗਾ ਕਿ ਪੈਰਾਲੀਗਲ ਸਰਵਿਸਿਜ਼ ਦੇ ਵਿੱਚ ਕੀ ਕੁਝ ਸਰਵਿਸਿਜ਼ ਜਿਹੜੀ ਹੈ ਉਹ ਤੁਹਾਡੇ ਕਲੀਨਿਕ ਵੱਲੋਂ ਦਿੱਤੀਆਂ ਜਾਂਦੀਆਂ? ਅਤੇ ਅਸੀਂ ਕਾਫੀ ਸਾਲਾਂ ਤੋਂ ਪੈਰਾਲੀਗਲ ਸਰਵਿਸਿਜ਼ ਪ੍ਰੋਵਾਈਡ ਕਰਦੇ ਰਹੇ ਹਾਂ, ਪੈਰਾਲੀਗਲ ਰਿਲੇਟਡ ਸਰਵਿਸ ਪ੍ਰੋਵਾਈਡ ਕਰਦੇ ਰਹੇ ਹਾਂ, ਜਿੱਦਾਂ ਪਾਸਪੋਰਟ ਰਿਨਿਊਅਲ ਜਾਂ ਗ੍ਰੀਨ ਕਾਰਡ ਜਿੱਦਾਂ ਅਪਲਾਈ ਕਰਨਾ ਹੋਏ ਜਾਂ ਟਰਾਂਸਲੇਸ਼ਨਸ ਕਰਨੇ ਹੋਣ ਅਤੇ, ਪਰ ਹੁਣ ਅਸੀਂ ਮੋਸਟਲੀ ਰੈਫਰ ਆਊਟ ਕਰਦੇ ਹਾਂ, ਕਿਉਂਕਿ ਅਸੀਂ ਜ਼ਿਆਦਾ ਹੁਣ ਫੋਕਸ ਕਰ ਰਹੇ ਹਾਂ ਸਿਟੀਜ਼ਨਸ਼ਿਪ ਐਗਜ਼ੈਂਪਸ਼ਨ ਜਿਹੜਾ ਹੁੰਦਾ ਹੈ ਉਹਦੇ ਵਿੱਚ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ, ਅਤੇ ਸਿਟੀਜ਼ਨਸ਼ਿਪ ਰਿਲੇਟਡ ਜਿਹੜੇ ਵੀ ਕੁਐਸਚਨਸ ਹੁੰਦੇ ਆ ਉਹਨਾਂ ਦੀ ਅਸੀਂ ਹੈਲਪ ਕਰਦੇ ਹਾਂ, ਅਤੇ ਡਾਕਟਰ ਸਾਹਿਬ ਜਿਹੜਾ ਐਗਜ਼ੈਂਪਸ਼ਨ ਸਰਟੀਫਿਕੇਟ ਹੁੰਦਾ ਹੈ ਫੋਰਮ ਹੁੰਦਾ ਹੈ ਉਹ ਬਣਾ ਕੇ ਦਿੰਦੇ ਹਾਂ, ਪਰ ਉਸਦੇ ਨਾਲ ਹੀ ਜਿਹੜੀ ਗੱਲਬਾਤ ਹੁੰਦੀ ਹੈ ਉਹ ਫਿਰ ਅਸੀਂ ਉਹਦੇ ਵਿੱਚ ਹੈਲਪ ਕਰ ਲੈਂਦੇ ਹਾਂ।
ਜਿੱਦਾਂ ਉਹਨਾਂ ਨੂੰ ਕੁਐਸਚਨਸ ਹੁੰਦੇ ਨੇ ਕਿ ਵੀ ਕਿਸ ਤਰ੍ਹਾਂ ਉੱਥੇ ਇੰਟਰਵਿਊ ਹੋਏਗਾ ਜਾਂ ਕਿਸ ਤਰ੍ਹਾਂ ਉਹ ਕੀ ਪੁੱਛਣਗੇ ਜਾਂ ਕਿਸ ਤਰ੍ਹਾਂ ਥੋੜ੍ਹਾ ਬਹੁਤ ਹੈ ਨਾ, ਅਤੇ ਬਾਕੀ ਕਾਫੀ ਸਰਵਿਸਿਜ਼ ਅਸੀਂ ਰੈਫਰ ਆਊਟ ਵੀ ਕਰਦੇ ਹਾਂ। ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਲੈਂਗੁਏਜ, ਜਿਸ ਕਰਕੇ ਉਹ ਲੈਂਗੁਏਜ ਜਿਹੜੀ ਹੈ ਉਹ ਨਹੀਂ ਐਗਜ਼ਾਮੀਨੇਸ਼ਨ ਦੇ ਵਿੱਚ ਲਿਖ ਪਾਉਂਦੇ ਜਾਂ ਫਿਰ ਪੜ੍ਹ ਪਾਉਂਦੇ, ਅਤੇ ਉਹਦੇ ਲਈ ਕੀ ਐਗਜ਼ੈਂਪਸ਼ਨ ਜਿਹੜੀ ਡਾਕਟਰ ਸਾਹਿਬ ਦੱਸ ਰਹੇ ਸੀਗੇ ਹੈਗੀ ਹੈ? ਜਿੱਦਾਂ ਬੇਸਿਕਲੀ ਜਿਸ ਤਰ੍ਹਾਂ 55 ਤੋਂ ਉੱਪਰ ਉਮਰ ਹੋਏ ਅਤੇ ਜ਼ਿਆਦਾ ਓਲਡ ਏਜ ਹੋਏ, ਪਲੱਸ ਉਹ ਕਾਫੀ ਸਾਰੀ ਮੈਡੀਸਿਨਸ ਲੈਂਦੇ ਹੋਣ, ਉਹਨਾਂ ਨੂੰ ਰੀਅਲੀ ਕੋਈ ਡਿਸਬਿਲਿਟੀ ਹੋਏ ਜਾਂ ਰਿਲੇਟਿਡ ਕੋਈ ਹੋਏ ਹੈਲਥ ਕੰਡੀਸ਼ਨ ਹੋਏ ਜਿਹਦੇ ਨਾਲ ਕਿ ਉਹਨਾਂ ਦੀ ਮੈਮੋਰੀ 'ਤੇ ਅਸਰ ਪੈ ਰਿਹਾ ਹੈਗਾ, ਜਾਂ ਡਾਇਬੀਟੀਜ਼, ਹਾਈਪਰਟੈਂਸ਼ਨ ਜਾਂ ਇਸ ਤਰ੍ਹਾਂ ਦੇ ਕੋਈ ਹੋਰ ਮਤਲਬ ਰਿਲੇਟਿਡ ਸਰਵਿਸਿਜ਼ ਜਿਹਦੇ ਨਾਲ ਕਿ ਮੈਮੋਰੀ ਉਹਨਾਂ ਦੀ ਇਫੈਕਟ ਹੁੰਦੀ ਹੈਗੀ, ਉਸ ਦੇ ਹਿਸਾਬ ਨਾਲ ਫਿਰ ਡਾਕਟਰ ਸਾਹਿਬ ਪਹਿਲੇ ਚੈੱਕ ਕਰਦੇ ਨੇ, ਇਵੈਲੂਏਟ ਕਰਦੇ ਨੇ ਕਿ ਉਹ ਰੀਅਲੀ ਸਿਟੀਜ਼ਨਸ਼ਿਪ ਵਾਸਤੇ ਐਗਜ਼ੈਂਪਸ਼ਨ ਵਾਸਤੇ ਐਲੀਜੀਬਲ ਹੈਗੇ ਕਿ ਨਹੀਂ, ਅਤੇ ਫਿਰ ਜੇ ਐਲੀਜੀਬਲ ਹੋਣ ਤਾਂ ਹੀ ਫਿਰ ਡਾਕਟਰ ਸਾਹਿਬ ਉਹਨੂੰ ਅਪਰੂਵ ਕਰਦੇ ਆ ਅਤੇ ਅੱਗੋਂ ਫਿਰ ਸਰਟੀਫਿਕੇਟ ਦੇਣ ਦਾ ਉਪਰਾਲਾ ਕਰਦੇ ਆ। ਜੀ, ਸੋ ਜੇਕਰ ਤੁਸੀਂ ਸਿਟੀਜ਼ਨ ਬਣਨਾ ਚਾਹੁੰਦੇ ਹੋ ਔਰ ਕਾਫੀ ਸਾਰੀ ਬਿਮਾਰੀਆਂ ਨਾਲ ਤੁਸੀਂ ਜੂਝ ਰਹੇ ਹੋ, ਸੋ ਉਹਦੇ ਲਈ ਵੀ ਐਗਜ਼ੈਂਪਸ਼ਨ ਹੈਗੀ ਹੈ, ਲੇਕਿਨ ਉਹਦੇ ਲਈ ਤੁਹਾਨੂੰ ਇਸ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰਕੇ ਡਾਕਟਰ ਮਨਵੀਰ ਸਿੰਘ ਦੇ ਨਾਲ ਰਾਬਤਾ ਕਾਇਮ ਕਰਨਾ ਪਏਗਾ। ਯੂ ਹੈਵ ਟੂ ਟੇਕ ਅ ਅਪੁਆਇੰਟਮੈਂਟ ਐਂਡ ਇਫ ਯੂ ਵਾਂਟ ਅ ਫਰੀ ਪਰਸਨ ਕੰਸਲਟੇਸ਼ਨ, ਬਟ ਯੂ ਹੈਵ ਟੂ ਕਾਲ ਔਨ ਦਿਸ ਨੰਬਰ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤਰਨਜੀਤ ਕੌਰ ਅਤੇ ਡਾਕਟਰ ਮਨਵੀਰ ਸਿੰਘ ਹੋਰਾਂ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਸਰਵਿਸਿਜ਼ ਹੋਰ ਕੀ ਕੁਝ ਇੱਥੇ ਮਿਲਦੀਆਂ ਹਨ, ਕਲੀਨਿਕ ਦੇ ਵਿੱਚ ਜਿਹੜਾ ਸਟਾਫ ਹੈ ਉਹ ਕੀ ਕੁਝ ਕਹਿਣਾ ਚਾਹੁੰਦਾ ਹੈ ਔਰ ਕਿਵੇਂ ਉਹ ਆਪਣੇ ਪੇਸ਼ੈਂਟਾਂ ਦਾ ਧਿਆਨ ਰੱਖਦੇ ਆ, ਉਹਨਾਂ ਨਾਲ ਵੀ ਤੁਹਾਨੂੰ ਮਿਲਵਾਉਂਦੇ ਆ? ਹੁਣ ਸਾਡੇ ਨਾਲ ਗਗਨਦੀਪ ਕੌਰ ਮੌਜੂਦ ਨੇ ਜੋ ਕਿ ਪ੍ਰੈਕਟਿਸ ਕਰ ਰਹੇ ਹਨ ਔਰ ਕੁਝ ਸਮੇਂ ਬਾਅਦ ਉਹ ਵੀ ਡਾਕਟਰ ਹੋਣਗੇ, ਅਤੇ ਕਿਵੇਂ ਮਹਿਸੂਸ ਕਰਦੇ ਹਨ ਡਾਕਟਰ ਮਨਵੀਰ ਸਿੰਘ ਦੇ ਨਾਲ ਉਹ ਪ੍ਰੈਕਟਿਸ ਕਰਕੇ? ਗਗਨ, ਹਾਊ ਯੂ ਫੀਲ ਵਰਕਿੰਗ ਅੰਡਰ ਡਾਕਟਰ ਮਨਵੀਰ ਸਿੰਘ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਫੀਲ ਵੈਰੀ ਬਲੈਸਡ ਐਂਡ ਫੋਰਚੂਨੇਟ ਦੈਟ ਆਈ ਐਮ ਫੋਲੋਇੰਗ ਡਾਕਟਰ ਸਿੰਘ, ਬਿਕੋਜ਼ ਹੀ ਇਜ਼ ਵਨ ਆਫ ਦ ਬੈਸਟ ਡਾਕਟਰ ਆਈ ਕੈਨ ਲਰਨ ਫਰੋਮ, ਐਂਡ ਆਈ ਐਮ ਸੀਇੰਗ ਡਿਫਰੈਂਟ ਕਾਇੰਡ ਆਫ ਪੇਸ਼ੈਂਟਸ ਓਵਰ ਹੇਅਰ, ਆਈ ਐਮ ਸੀਇੰਗ ਦ ਇਮੀਗ੍ਰੇਸ਼ਨ ਪੇਸ਼ੈਂਟਸ, ਦ ਡੀ ਐਮ ਵੀ ਪੇਸ਼ੈਂਟਸ ਐਂਡ ਦ ਰੈਗੂਲਰ ਪੇਸ਼ੈਂਟਸ, ਐਂਡ ਆਈ ਐਮ ਲਰਨਿੰਗ ਅ ਲੋਟ, ਐਂਡ ਆਈ ਹੋਪ ਆਫਟਰ ਆਈ ਗ੍ਰੈਜੂਏਟ ਆਈ ਕੈਨ ਡੂ ਮਾਈ ਬੈਸਟ ਟੂ ਸਰਵ ਮਾਈ ਕਮਿਊਨਿਟੀ, ਐਂਡ ਦੈਟਸ ਇਟ। ਅਸੀਂ ਡਾਕਟਰ ਮਨਵੀਰ ਸਿੰਘ ਦੀ ਕਲੀਨਿਕ 'ਚ ਅਸੀਂ ਪੈਰਾਲੀਗਲ ਸਰਵਿਸਿਸ, ਇਮੀਗ੍ਰੇਸ਼ਨ, DMV ਫਿਜ਼ੀਕਲ, ਇਸ ਤੋਂ ਇਲਾਵਾ ਹੋਰ ਜਿਹੜੇ ਆਪਣੇ ਪੰਜਾਬੀ ਸਿੱਖ ਨੇ ਦੇ ਨਾਲ ਨਾਲ ਦੂਸਰੇ ਵੀ ਜਿਹੜੇ ਹੈਗੇ ਹੈ ਵਿਰਸੇ, ਜਿਸ ਤਰ੍ਹਾਂ ਮੈਕਸੀਕਨ ਨੇ, ਵਾਈਟ ਨੇ, ਬਲੈਕ ਪੀਪਲ ਨੇ, ਉਹਨਾਂ ਨੂੰ ਵੀ ਜਿਹੜੀ ਵੀ ਹੈਲਪ ਇਮੀਗ੍ਰੇਸ਼ਨ ਦੀ ਚਾਹੀਦੀ ਹੈ ਅਸੀਂ ਉਹ ਪ੍ਰੋਵਾਈਡ ਕਰਦੇ ਹਾਂ। ਇਸ ਦੇ ਨਾਲ ਨਾਲ ਡਾਕਟਰ ਸਾਹਿਬ ਮੈਡੀਸਨਸ, ਯੂ ਨੋ ਕਈਆਂ ਡਾਕਟਰਾਂ ਦੇ ਹੱਥਾਂ 'ਚ ਸ਼ਫਾ ਹੁੰਦੀ ਹੈ, ਉਹ ਹੈ ਸਾਡੇ ਡਾਕਟਰ ਮਨਵੀਰ ਸਿੰਘ ਵਿੱਚ। ਐਂਡ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜਿਵੇਂ ਅਸੀਂ ਤੁਹਾਨੂੰ ਦੱਸ ਰਹੇ ਹਾਂ, ਬਿਜ਼ਨਸ ਆਫ ਦ ਵੀਕ ਦੇ ਵਿੱਚ ਡਾਕਟਰ ਮਨਵੀਰ ਸਿੰਘ ਦੇ ਨਾਲ ਮੁਲਾਕਾਤ ਕਰਵਾ ਰਹੇ ਹਾਂ, ਸਮਾਜਿਕ ਅਤੇ ਧਾਰਮਿਕ ਗੱਲਾਂ ਉਹਨਾਂ ਨੇ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਕੀਤੀਆਂ। ਹੁਣ ਜੇਕਰ ਮੈਂ ਹੁਣ ਉਹਨਾਂ ਦੇ ਪੇਸ਼ੇ ਦੀ ਗੱਲ ਕਰਾਂ ਤਾਂ ਕੀ ਕੁਝ ਸਰਵਿਸਿਜ਼ ਉਹ ਇੱਥੇ ਦਿੰਦੇ ਹਨ ਔਰ ਕਿਵੇਂ ਉਹ ਬੇਕਰਸਫੀਲਡ ਕੈਲੀਫੋਰਨੀਆ ਵਿਖੇ ਰਹਿੰਦੇ ਹੋਏ ਸਾਰੇ ਵਸਨੀਕਾਂ ਨੂੰ ਇਹੀ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਹਨ ਕਿ ਤੁਸੀਂ ਸਿੱਖੀ ਸਿਧਾਂਤਾਂ ਨਾਲ ਵੀ ਜੁੜੋ। ਜੇਕਰ ਤੁਹਾਨੂੰ ਮੈਡੀਕਲ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਮੈਂ ਤੁਹਾਡੇ ਲਈ ਇੱਥੇ ਜ਼ਰੂਰ ਹਾਂ। ਅਤੇ ਸੁੱਚਾ ਸਿੰਘ ਜੀ ਬਾਕਾਇਦਾ ਤੌਰ ਦੇ ਉੱਤੇ ਇੱਥੇ ਆਏ ਨੇ, ਗੁਰੂ ਨਾਨਕ ਗੁਰੂ ਅੰਗਦ ਦਰਬਾਰ ਗੁਰਦੁਆਰਾ ਸਾਹਿਬ ਬੇਕਰਸਫੀਲਡ ਤੋਂ ਕੀ ਕੁਝ ਸੇਵਾਵਾਂ ਉਹ ਇੱਥੇ ਲੈਣ ਆਏ ਹਨ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਤਿਗੁਰਾਂ ਨੇ ਬੜੀ ਬਖਸ਼ਿਸ਼ ਰਹਿਮਤ ਕੀਤੀ ਹੈ, ਮੇਰਾ ਗ੍ਰੀਨ ਕਾਰਡ ਅਪਰੂਵ ਹੋਇਆ ਹੈ। ਜਿੱਦਾਂ ਅਸੀਂ ਗ੍ਰੀਨ ਕਾਰਡ ਵਾਸਤੇ ਮੈਡੀਕਲ ਦੀ ਜ਼ਰੂਰਤ ਪੈਂਦੀ ਹੈ, ਸਾਡੇ ਸਤਿਕਾਰਯੋਗ ਡਾਕਟਰ ਮਨਵੀਰ ਸਿੰਘ ਜੀ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਵੀ ਹਨ, ਅਤੇ ਉਹ ਤਕਰੀਬਨ ਜਦੋਂ ਦੇ ਵੀ ਅਸੀਂ ਇੱਥੇ ਆਏ ਹੋਏ ਹਾਂ ਦੇਖਦੇ ਹਾਂ ਕਿ ਹਰ ਇਨਸਾਨ ਦੀ ਇਹ ਮਦਦ ਕਰਦੇ ਨੇ। ਜਿੱਦਾਂ ਬੱਚਿਆਂ ਦੇ ਕੈਂਪ ਲੱਗਦੇ ਨੇ, ਬੱਚਿਆਂ ਨੂੰ ਫ੍ਰੀ ਕਿਤਾਬਾਂ, ਔਰ ਜਿੱਦਾਂ ਸਾਨੂੰ ਜਿਸ ਵੀ ਹੈਲਪ ਦੀ ਜ਼ਰੂਰਤ ਹੁੰਦੀ ਹੈ ਇਹ ਸਾਡੀ ਵੱਧ ਚੜ੍ਹ ਕੇ ਮਦਦ ਕਰਦੇ ਹਨ। ਤਾਂ ਅਸੀਂ ਹੁਣ ਜਿੱਦਾਂ ਮੈਂ ਮੈਡੀਕਲ ਕਰਵਾਉਣਾ ਸੀ ਅਤੇ ਇਹਨਾਂ ਕੋਲ ਆਏ, ਇਹਨਾਂ ਨੇ ਸਾਡੀ ਜਿੱਦਾਂ ਜਿੰਨੀ ਵੀ ਸਾਡੀ ਹੈਲਪ ਕਰ ਸਕੇ ਇਹਨਾਂ ਨੇ ਕੀਤੀ, ਔਰ ਸਾਨੂੰ ਫ੍ਰੀ ਮੈਡੀਕਲ ਅਤੇ ਹੋਰ ਵੀ ਜਿਸ ਚੀਜ਼ ਦੀ ਵੀ ਸਾਨੂੰ ਜ਼ਰੂਰਤ ਪੈਂਦੀ ਹੈ। ਆ ਸਾਡੇ ਗੁਰਦੁਆਰਾ ਸਾਹਿਬ ਨਹੀਂ, ਸਾਰੇ ਗੁਰਦੁਆਰਿਆਂ ਸਾਹਿਬ ਦੇ ਵਿੱਚ ਜਿੱਦਾਂ ਹੁਣ ਅਜੂਬਾ ਸਿਟੀ ਨਗਰ ਕੀਰਤਨ ਸੀ ਉੱਥੇ ਇਹਨਾਂ ਨੇ ਬਹੁਤ ਸੇਵਾਵਾਂ ਕੀਤੀਆਂ, ਤਾਂ ਹੋਰ ਵੀ ਬੱਚਿਆਂ ਨੂੰ ਜਿਹਨਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਬਹੁਤ ਅੱਗੇ ਚੜ੍ਹ ਕੇ ਸੇਵਾ ਕਰਦੇ ਹਨ। ਇਹ ਸਾਰਾ ਪਰਿਵਾਰ ਹੀ ਤਕਰੀਬਨ ਸੇਵਾ ਕਰਦੇ ਹਨ, ਅਤੇ ਸਤਿਗੁਰੂ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਚਲਦੇ ਹਾਂ ਡਾਕਟਰ ਮਨਵੀਰ ਸਿੰਘ ਹੋਰਾਂ ਦੇ ਕੋਲ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕੁਝ ਸੇਵਾਵਾਂ ਹੋਰ ਇੱਥੇ ਮਿਲਦੀਆਂ ਹਨ ਜੇਕਰ ਤੁਸੀਂ ਬੇਕਰਸਫੀਲਡ ਦੇ ਆਲੇ ਦੁਆਲੇ ਕਿੱਥੇ ਵੀ ਰਹਿੰਦੇ ਹੋ ਔਰ ਮੈਡੀਕਲ ਦੇ ਨਾਲ ਮੈਡੀਕਲ ਦੇ ਰਿਲੇਟਡ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਜਾਂ ਫਿਰ ਕੋਈ ਵੀ ਸਰਵਿਸਿਜ਼ ਚਾਹੀਦੀ ਹੈ ਤਾਂ ਖੁਦ ਆਪ ਜਾਣਦੇ ਹਾਂ ਡਾਕਟਰ ਮਨਵੀਰ ਸਿੰਘ ਹੋਰਾਂ ਤੋਂ। ਡਾਕਟਰ ਸਾਹਿਬ, ਜਿਵੇਂ ਕਿ ਸਾਨੂੰ ਦੱਸਿਆ ਕਿ ਫਿਜ਼ੀਕਲ ਐਗਜ਼ਾਮੀਨੇਸ਼ਨ, ਡਰੱਗ ਟੈਸਟ, ਅਗਰ ਟਰੱਕਿੰਗ ਦਾ ਬਿਜ਼ਨਸ ਕਿਸੇ ਦਾ ਹੈਗਾ ਉਹਨੂੰ ਲਾਇਸੈਂਸ ਵੀ ਚਾਹੀਦਾ, ਉਹਦੇ ਲਈ ਫਿਜ਼ੀਕਲ ਐਗਜ਼ਾਮੀਨੇਸ਼ਨ ਦੀ ਲੋੜ ਹੁੰਦੀ ਹੈ, ਤਾਂ ਉਹ ਸਾਰੀ ਤੁਸੀਂ ਸੇਵਾਵਾਂ ਇੱਥੇ ਮਿਲਦੀਆਂ ਹਨ, ਹੋਰ ਕੀ ਕੁਝ ਖਾਸ ਸੇਵਾਵਾਂ ਸਾਡੇ ਦਰਸ਼ਕਾਂ ਲਈ ਤੁਸੀਂ ਦੱਸਣਾ ਚਾਹੋਗੇ? ਹਾਂਜੀ, ਟਰੱਕ ਡਰਾਈਵਰ ਫਿਜ਼ੀਕਲ ਵਿੱਚ ਇੱਕ ਚੇਂਜ ਆਇਆ ਹੈ 2015 ਵਿੱਚ। ਉਹਨਾਂ ਨੇ ਦੇਖਿਆ ਕਿ ਟਰੱਕ ਦੇ ਐਕਸੀਡੈਂਟ ਬੜੇ ਜ਼ਿਆਦਾ ਹੁੰਦੇ ਆ, ਔਰ ਜ਼ਿਆਦਾਤਰ ਜਿਹੜਾ ਅਗਰ ਚਾਲਕ ਹੈ, ਡਰਾਈਵਰ ਜਿਹੜਾ ਓਪਰੇਟਰ ਹੈ, ਉਹ ਹੈਲਦੀ ਹੈਗਾ ਕਿ ਨਹੀਂ, ਅਤੇ ਉਹਨਾਂ ਨੇ ਇਹ ਨਿਯਮ ਬਣਾਇਆ ਕਿ ਵੀ ਓਪਰੇਟਰ ਅਗਰ ਚਲਾਉਣ ਵਾਲਾ ਹੈਲਦੀ ਨਹੀਂ ਹੈ ਤਾਂ ਐਕਸੀਡੈਂਟ ਹੋਣ ਦੇ ਚਾਂਸਿਸ ਜ਼ਿਆਦਾ ਹੁੰਦੇ ਆ। ਥੱਕਿਆ ਹੋਇਆ ਹੈ, ਬਜ਼ੁਰਗ ਹੈ, ਅੱਖਾਂ ਦੀ ਪ੍ਰੋਬਲਮ ਹੈ, ਸੁਣਾਈ ਨਹੀਂ ਦਿੰਦਾ, ਉਹਨੇ ਆਪਣਾ ਡਿਪਾਰਟਮੈਂਟ ਬਣਾ ਲਿਆ। ਉਸ ਡਿਪਾਰਟਮੈਂਟ ਆਪਣਾ ਇਸ ਤਰ੍ਹਾਂ ਉਹਨਾਂ ਨੇ ਬਣਾਇਆ ਹੈ ਕਿ ਵੀ 2 ਸਾਲ ਵਿੱਚ ਇੱਕ ਵਾਰੀ ਤੁਸੀਂ DOT ਡਿਪਾਰਟਮੈਂਟ ਦੇ ਸਿਵਲ ਸਰਜਨ ਕੋਲ ਜਾ ਕੇ ਆਪਣੀ ਫਿਜ਼ੀਕਲ ਕਰਾਓ। ਸੋ ਉਹਨਾਂ ਨੇ ਕਈ ਚੀਜ਼ਾਂ ਉਹਦੇ 'ਚ ਐਕਸਕਲੂਡ ਕਰਤੀਆਂ, ਜਿੱਦਾਂ ਕੋਈ ਸੀਜ਼ਰ ਡਿਸਆਰਡਰ ਹੈ, ਇਨਸੁਲਿਨ ਡਿਪੈਂਡੈਂਟ ਡਾਇਬਟੀਜ਼ ਹੈ, ਇਹਨੂੰ ਹਾਰਟ ਡਿਸੀਜ਼ ਹੈਗੀ, ਕੋਈ ਲੀਗਲੀ ਬਲਾਇੰਡ ਹੈ, ਕਿਸੇ ਨੂੰ ਓਬਸਟ੍ਰਕਟਿਵ ਸਲੀਪ ਐਪਨੀਆ ਸਿੰਡਰੋਮ ਜਿਸਨੂੰ ਕਹਿੰਦੇ, ਜਿਹਦੇ ਵਿੱਚ ਕਿ ਬਹੁਤ ਜ਼ਿਆਦਾ ਨੀਂਦ ਆਉਂਦੀ ਹੈ ਔਰ ਬਹੁਤ ਜ਼ਿਆਦਾ ਖਰਾੜੇ ਜਿਹੜੇ ਹੁੰਦੇ ਆ ਉਹ ਭਰੇ ਜਾਂਦੇ ਆ, ਉਹ ਸਾਰੀ ਬਿਮਾਰੀਆਂ ਨੂੰ ਉਹਨਾਂ ਨੇ ਸਾਨੂੰ ਟ੍ਰੇਨਿੰਗ ਦਿੱਤੀ ਆ ਕਿ ਵੀ ਉਹ ਸਾਰੀ ਬਿਮਾਰੀਆਂ ਨੂੰ ਦੇਖਦੇ ਹੋਵੇ, ਅਸੀਂ ਚਾਹੁੰਦੇ ਹਾਂ ਵੀ ਹੈਲਦੀ ਬੰਦਾ ਹੀ ਟਰੱਕ ਚਲਾਵੇ। ਸੋ ਉਹ ਫਿਰ ਅਸੀਂ ਉਹ ਮੈਂ ਕਿਉਂਕਿ ਉਹਨਾਂ ਦਾ ਕਾਫੀ ਆਪਣੇ ਭਾਈਚਾਰੇ ਵਿੱਚ ਟਰੱਕ ਡਰਾਈਵਰ ਹੈਗੇ, ਸੋ ਉਹਨਾਂ ਦਾ ਮੈਂ ਵੀ 2015 ਵਿੱਚ ਜਾ ਕੇ ਕੋਰਸ ਕੀਤਾ ਔਰ ਸਰਟੀਫਾਈਡ ਲਿਆ ਹੈਗਾ। ਸੋ ਉਹਨਾਂ ਨਾਲ ਵੀ ਮੈਂ ਡੀਲ ਕਰਦਾ ਹੈਗਾ, ਜਿਸ ਨੂੰ ਵੀ ਜਿਸ ਤਰ੍ਹਾਂ ਕਿ ਉਹ ਗੱਡੀ ਚਲਾ ਸਕਣ ਔਰ ਆਪਣੀ ਰੋਜ਼ਮਰਾ ਜ਼ਿੰਦਗੀ ਜਿਹੜੀ ਆ ਉਹਦੇ 'ਚ ਆਪਣੀ ਆਮਦਨੀ ਜਿਹੜੀ ਆ, ਕਿਉਂਕਿ ਇੱਕ ਟਰੱਕ ਡਰਾਈਵਰ ਦੇ ਸਿਰ 'ਤੇ ਪੂਰੇ ਘਰ ਚੱਲਦੇ ਆ। ਸੋ ਫਿਰ ਉਹਨਾਂ ਨਾਲ ਵੀ ਮੈਂ ਡੀਲ ਕਰਦਾ, ਅਤੇ ਮੈਨੂੰ ਬੜਾ ਅੱਛਾ ਲੱਗਦਾ ਕਿ ਆਪਣੀ ਸਾਰੇ ਆਪਣੇ ਹੀ ਹੈਗੇ ਜੀ। ਨੋਟ ਓਨਲੀ ਇਨ ਬੇਕਰਸਫੀਲਡ ਕੈਲੀਫੋਰਨੀਆ, ਇਫ ਯੂ ਵਾਂਟ ਟੂ ਟੇਕ ਹਿਸ ਸਰਵਿਸਿਜ਼ ਐਂਡ ਹਿਸ ਕਲੀਨਿਕ ਸਰਵਿਸਿਜ਼, ਯੂ ਕੈਨ ਕਾਲ ਹਿਮ ਔਨ ਦਿਸ ਨੰਬਰ ਜਿਹੜਾ TV ਸਕਰੀਨ ਦੇ ਉੱਤੇ ਇਸ ਟਾਈਮ ਹਾਲ ਫਿਲਹਾਲ ਦੇ ਉੱਤੇ ਚੱਲ ਰਿਹਾ। ਜੇਕਰ ਤੁਹਾਡਾ ਗ੍ਰੀਨ ਕਾਰਡ ਆਉਣ ਵਾਲਾ, ਉਸ ਤੋਂ ਪਹਿਲਾਂ ਇੱਕ ਫਿਜ਼ੀਕਲ ਐਗਜ਼ਾਮੀਨੇਸ਼ਨ ਹੁੰਦਾ, ਉਹ ਐਗਜ਼ਾਮੀਨੇਸ਼ਨ ਤੁਸੀਂ ਕਰਾਉਣਾ ਚਾਹੁੰਦੇ ਹੋ, ਸੋ ਤੁਸੀਂ ਨੇਸ਼ਨ ਵਾਈਡ ਕਿੱਥੇ ਵੀ ਰਹਿੰਦੇ ਹੋ, ਸੋ ਜਸਟ ਹੈਵ ਟੂ ਕਾਲ ਡਾਕਟਰ ਮਨਵੀਰ ਸਿੰਘ ਐਂਡ ਯੂ ਕੈਨ ਜਸਟ ਟੇਕ ਅ ਅਪੋਇੰਟਮੈਂਟ, ਦੇ ਕੈਨ ਗਿਵ ਯੂ ਅ ਫਰੀ ਪਰਸਨ ਕੰਸਲਟੇਸ਼ਨ ਐਂਡ ਦੇ ਕੈਨ ਲੈਟ ਯੂ ਨੋ ਵਟ ਕਾਇੰਡ ਆਫ ਥਿੰਗਸ ਯੂ ਨੀਡ ਫੋਰ ਯੂਰ ਇਮੀਗ੍ਰੇਸ਼ਨ ਪੇਪਰਸ ਔਰ ਫੋਰ ਯੂਰ ਗ੍ਰੀਨ ਕਾਰਡ ਔਰ ਫੋਰ ਯੂਰ ਫਿਜ਼ੀਕਲ ਐਗਜ਼ਾਮੀਨੇਸ਼ਨ। ਸੋ ਇਹ ਐਡਵਾਈਸ ਦੇ ਲਈ ਤੁਸੀਂ ਇਸ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਕਿ ਜਿਵੇਂ ਕਿ ਸਾਨੂੰ ਡਾਕਟਰ ਮਨਵੀਰ ਸਿੰਘ ਹੋਰਾਂ ਨੇ ਦੱਸਿਆ ਕਿ ਕੈਲੀਫੋਰਨੀਆ ਉਹ ਸ਼ਹਿਰ ਹੈ ਜਿੱਥੇ ਮੈਕਸੀਮਮ ਜਿਹੜੇ ਬਿਜ਼ਨਸ ਹਨ ਉਹ ਟਰੱਕਿੰਗ ਬਿਜ਼ਨਸ ਹੈ ਔਰ ਜਿਹੜੇ ਘਰ ਨੇ ਉਹ ਟਰੱਕ ਬਿਜ਼ਨਸ ਦੇ ਉੱਤੇ ਹੀ ਚੱਲ ਰਹੇ ਹਨ, ਅਤੇ ਉਹਦੇ ਲਈ ਸਭ ਤੋਂ ਇੰਪੋਰਟੈਂਟ ਹੁੰਦਾ ਮੈਡੀਕਲ ਐਗਜ਼ਾਮੀਨੇਸ਼ਨ, ਔਰ ਜੇਕਰ ਤੁਸੀਂ ਫਿੱਟ ਹੋ ਤਾਂ ਹੀ ਤੁਸੀਂ ਟਰੱਕ ਚਲਾ ਸਕਦੇ ਹੋ ਜਾਂ ਫਿਰ ਤੁਸੀਂ ਟਰੱਕ ਦਾ ਬਿਜ਼ਨਸ ਵੀ ਕਰ ਸਕਦੇ ਹੋ। ਸੋ ਟਰੱਕ ਦੇ ਬਿਜ਼ਨਸ ਦੇ ਨਾਲ ਰਿਲੇਟਡ ਕੋਈ ਵੀ ਮੈਡੀਕਲ ਸੇਵਾਵਾਂ ਤੁਹਾਨੂੰ ਚਾਹੀਦੀਆਂ ਹਨ ਤਾਂ ਡਾਕਟਰ ਮਨਵੀਰ ਸਿੰਘ ਵਚਨਬੰਧ ਹੋ ਰਹੇ ਹਨ ਬੇਕਰਸਫੀਲਡ ਕੈਲੀਫੋਰਨੀਆ ਵਿਖੇ। ਅਗੇਨ ਵੀ ਕੈਨ ਟੈਲ ਯੂ ਇਫ ਯੂ ਵਾਂਟ ਐਨੀ ਕਾਇੰਡ ਆਫ ਸਰਵਿਸਿਜ਼, ਜਸਟ ਗਿਵ ਅ ਕਾਲ ਔਨ ਦਿਸ ਨੰਬਰ ਵਿਚ ਵੀ ਆਰ ਗਿਵਿੰਗ ਯੂ, ਵਿਚ ਵੀ ਆਰ ਫਲੈਸ਼ਿੰਗ ਯੂ ਰਾਈਟ ਨਾਓ ਔਨ TV ਸਕਰੀਨ। ਜਿਹੜਾ TV ਸਕਰੀਨ ਦੇ ਉੱਤੇ ਆ ਹੇਠ ਲਿਖਾ ਨੰਬਰ ਚੱਲ ਰਿਹਾ, ਇਸ ਦੇ ਉੱਤੇ ਕਾਲ ਕਰਕੇ ਡਾਕਟਰ ਮਨਵੀਰ ਸਿੰਘ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਵਿਦ ਨਵਨੀਤ ਸਿੰਘ, ਹਰਕੀਰਤ ਸਿੰਘ ਆਲੂਵਾਲੀਆ, ਬੇਕਰਸਫੀਲਡ ਕੈਲੀਫੋਰਨੀਆ, ਬਿਜ਼ਨਸ ਆਫ ਦਾ ਵੀਕ ਦੇ ਲਈ। ਜੇਕਰ ਤੁਸੀਂ ਵੀ ਕਰਾਉਣਾ ਚਾਹੁੰਦੇ ਹੋ ਬਿਜ਼ਨਸ ਆਫ ਦਾ ਵੀਕ ਆਪਣੇ ਸ਼ਹਿਰ ਦੇ ਵਿੱਚ ਔਰ ਦੱਸਣਾ ਚਾਹੁੰਦੇ ਹੋ ਆਪਣੀਆਂ ਸੇਵਾਵਾਂ, ਤਾਂ ਮੈਨੂੰ ਇਸ ਹੇਠ ਲਿਖੀ ਈਮੇਲ ID ਦੇ ਉੱਤੇ ਈਮੇਲ ਕਰ ਸਕਦੇ ਹੋ, hrkirat@justbroadcasting.com, info@justbroadcasting.com। ਫਿਲਹਾਲ ਅੱਜ ਦੇ ਇਸ ਬਿਜ਼ਨਸ ਆਫ ਦਾ ਵੀਕ ਦੇ ਵਿੱਚ ਇੰਨਾ ਹੀ, ਮਿਲਾਂਗੇ ਨੈਕਸਟ ਵੀਕ ਕਿਸੇ ਹੋਰ ਨਵੇਂ ਐਂਟਰਪ੍ਰੀਨੋਰ ਦੇ ਨਾਲ, ਡਾਕਟਰ ਦੇ ਨਾਲ, ਇੰਜੀਨੀਅਰ ਦੇ ਨਾਲ, ਔਰ ਕਰਾਂਗੇ ਉਹਨਾਂ ਦੇ ਨਾਲ ਤੁਹਾਡਾ ਹਰਮਨ ਪਿਆਰਾ ਸ਼ੋਅ ਬਿਜ਼ਨਸ ਆਫ ਦਾ ਵੀਕ।